ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਖਾਸ ਕੇਸ ਦੀ ਅਪਡੇਟ ਸੰਗਤਾਂ ਦੇ ਸਨਮੁਖ ਰੱਖਣੀ ਆ। ਭਾਈ ਜਗਤਾਰ ਸਿੰਘ ਹਵਾਲਾ ਜੋ ਕਿ ਇਸ ਸਮੇਂ ਕੇਂਦਰੀ ਜੇਲ੍ਹ ਤਿਹਾੜ ਨੰਬਰ 8 ਨਵੀਂ ਦਿੱਲੀ ਦੇ ਵਿੱਚ ਬੰਦ ਨੇ, ਉਹਨਾਂ ਦਾ ਇੱਕ ਕੇਸ ਲੁਧਿਆਣੇ ਦੇ ਵਿੱਚ FIR ਨੰਬਰ 139/30/1995 ਥਾਣਾ ਕਤਵਾਲੀ ਅੰਡਰ ਸੈਕਸ਼ਨ 25 ਅਸਲਾ ਐਕਟ ਦਾ ਦਰਜ ਕੀਤਾ ਗਿਆ ਸੀਗਾ। ਉਸ ਕੇਸ ਨੂੰ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਬਾਅਦ ਦੇ ਵਿੱਚ ਉਸ ਕੇਸ ਨੂੰ ਸਪੈਸ਼ਲ ਐਪਲੀਕੇਸ਼ਨ ਲਾ ਕੇ ਇਲਾਕਾ ਮੈਜਿਸਟਰੇਟ ਦੇ ਉਹ ਸ਼ੁਰੂ ਕਰਾਇਆ ਗਿਆ ਸੀ, ਜਿਹੜਾ ਕਿ ਚੱਲਦਾ ਉਹਦੇ ਵਿੱਚ ਗਵਾਹੀਆਂ ਹੋਈਆਂ ਅਤੇ ਵਰਿੰਦਰ ਕੁਮਾਰ ਜੱਜ ਸਾਹਿਬ ਸੀ ਜੁਡੀਸ਼ਲ ਮੈਜਿਸਟਰੇਟ ਫਸਟ ਕਲਾਸ, ਉਹਨਾਂ ਦੀ ਅਦਾਲਤ ਦੇ ਵਿੱਚ ਇਹ ਕੇਸ ਚੱਲਿਆ ਸੀ ਥਰੂ ਵੀਡੀਓ ਕਾਨਫਰੰਸਿੰਗ ਹੀ ਚੱਲਿਆ ਸੀ। ਅਤੇ 9/4/2018 ਨੂੰ ਵਰਿੰਦਰ ਕੁਮਾਰ JMIC ਲੁਧਿਆਣਾ ਨੇ ਭਾਈ ਜਗਤਾਰ ਸਿੰਘ ਹਵਾਲਾ ਨੂੰ ਇਸ ਕੇਸ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਸੀ, ਵੀ ਕਿਹਾ ਸੀ ਵੀ ਇਸ ਕੇਸ ਦੇ ਵਿੱਚ ਜਿਹੜੀ ਇਹਨਾਂ ਨੂੰ ਵੱਧ ਸਜ਼ਾ ਬਣਦੀ ਹੈ ਕਿਉਂਕਿ ਪ੍ਰੋਹਿਬਿਟਡ ਬੋਰ AK-56 ਰਾਈਫਲ 60 ਗੋਲੀਆਂ ਅਤੇ 2 ਮੈਗਜ਼ੀਨ ਦੀ ਬਰਾਮਦਗੀ ਦਿਖਾਈ ਗਈ ਸੀ। ਤਾਂ ਉਹਨਾਂ ਨੇ ਦੋਸ਼ੀ ਕਰਾਰ ਦੇ ਕੇ CGM ਜਿਹੜੇ ਕਿ ਉਸ ਸਮੇਂ ਸੁਰੇਸ਼ ਕੁਮਾਰ ਗੋਇਲ ਸੀਗੇ CGM ਲੁਧਿਆਣਾ, ਉਹਨਾਂ ਦੀ ਅਦਾਲਤ ਦੇ ਵਿੱਚ ਭੇਜ ਦਿੱਤਾ ਸੀ ਵੀ ਇਸ ਨੂੰ ਪ੍ਰੋਹਿਬਿਟਡ ਬੋਰ ਵੈਪਨ ਦੇ ਵਿੱਚ ਸਜ਼ਾ ਕੀਤੀ ਜਾਵੇ। ਪਰ ਕਿਉਂਕਿ CGM ਨੇ ਲਾ ਪੁਆਇੰਟ ਜਿਹੜੀ ਅਸੀਂ ਬਹਿਸ ਕੀਤੀ ਸੀ, ਜਿਹੜੇ ਪੁਆਇੰਟ ਰੇਜ਼ ਕੀਤੇ ਸੀ, ਜਿਹੜੇ ਗਵਾਹਾਂ ਦੀ ਜਿਹੜਾ ਕੀਤੀ ਸੀ ਕਲੋਸ ਐਗਜ਼ਾਮੀਨੇਸ਼ਨ, ਉਹਨੂੰ ਐਪਰੀਸ਼ੀਏਟ ਕਰਦੇ ਹੋਏ ਉਹਨਾਂ ਨੇ ਜੁਡੀਸ਼ਲ ਮੈਜਿਸਟਰੇਟ ਵਰਿੰਦਰ ਕੁਮਾਰ ਤੋਂ ਵੱਖਰਾ ਵਿਊ ਲੈਂਦੇ ਹੋਏ ਸੁਰੇਸ਼ ਕੁਮਾਰ ਗੋਇਲ CGM ਲੁਧਿਆਣਾ ਨੇ 14/5/2018 ਨੂੰ ਉਹ ਕੇਸ ਜਿਹੜਾ ਬਰੀ ਕਰ ਦਿੱਤਾ ਸੀਗਾ। ਪਰ ਬਾਅਦ ਦੇ ਵਿੱਚ ਸਟੇਟ ਵੱਲੋਂ ਪੁਲਿਸ ਵੱਲੋਂ ਜਿਹੜੀ ਆ ਇਹਦੀ ਅਪੀਲ ਇਸ ਬਰੀ ਦੇ ਫੈਸਲੇ ਦੇ ਖਿਲਾਫ, ਭਾਈ ਜਗਤਾਰ ਸਿੰਘ ਹਵਾਲਾ ਨੂੰ ਬਰੀ ਕਰਨ ਦੇ ਫੈਸਲੇ ਦੇ ਖਿਲਾਫ ਅਪੀਲ ਜਿਹੜੀ ਆ 2018 ਦੇ ਵਿੱਚ ਜਿਹੜੀ ਦਾਖਲ ਕਰ ਦਿੱਤੀ ਗਈ ਸੀ ਸੈਸ਼ਨ ਜੱਜ ਦੇ ਵਿੱਚ ਦੀ ਅਦਾਲਤ ਲੁਧਿਆਣਾ ਦੇ ਵਿੱਚ, ਅਤੇ ਉਹਦੀ ਜਿਹੜੀ ਪਿਛਲੇ ਦਿਨੀ ਜਿਹੜੀ ਬਹਿਸ ਕੰਪਲੀਟ ਹੋ ਗਈ ਸੀਗੀ 23 ਮਾਰਚ 2021 ਨੂੰ ਜਿਹੜੀ ਆ ਇਹਦੀ ਬਹਿਸ ਜਿਹੜੀ ਆ ਹੋ ਗਈ ਸੀ। ਅਤੇ ਅੱਜ 5 ਅਪ੍ਰੈਲ 2021 ਵਾਸਤੇ ਜਿਹੜਾ ਫੈਸਲਾ ਸੀ ਅਡੀਸ਼ਨਲ ਸੈਸ਼ਨ ਜੱਜ ਸ਼੍ਰੀ ਮਨੀਸ਼ ਅਰੋੜਾ ਦੀ ਅਦਾਲਤ ਵੱਲੋਂ ਸੁਣਾਇਆ ਗਿਆ। ਅਤੇ ਜਿਹੜੀ ਸਰਕਾਰ ਨੇ ਅਪੀਲ ਦਾਖਲ ਕੀਤੀ ਸੀ ਭਾਈ ਜਗਤਾਰ ਸਿੰਘ ਹਵਾਲਾ ਨੂੰ ਬਰੀ ਕਰਨ ਦੇ ਖਿਲਾਫ, ਉਹ ਅਪੀਲ ਸਰਕਾਰ ਦੀ ਸ਼੍ਰੀ ਮਨੀਸ਼ ਅਰੋੜਾ ਅਡੀਸ਼ਨਲ ਸੈਸ਼ਨ ਜੱਜ ਲੁਧਿਆਣਾ ਨੇ ਖਾਰਜ ਕਰ ਦਿੱਤੀ। ਉਹਨਾਂ ਨੇ ਕਿਹਾ ਵੀ ਜਿਹੜਾ CGM ਸੁਰੇਸ਼ ਕੁਮਾਰ ਗੋਇਲ ਨੇ ਫੈਸਲਾ ਕੀਤਾ ਸੀ ਉਹ ਬਿਲਕੁਲ ਸਹੀ ਸੀ, ਇਸ ਕੇਸ ਦੇ ਜਿਹੜੀ ਆ ਇਹ ਸਜ਼ਾ ਕੋਈ ਨਹੀਂ ਬਣਦੀ, ਇਹ ਕੇਸ ਝੂਠਾ ਪਾਇਆ ਗਿਆ, ਇਹ ਫਾਲਸਲੀ ਇੰਪਲੀਕੇਟ ਕੀਤਾ ਗਿਆ, ਫਾਲਸ ਰਿਕਵਰੀ ਜਿਹੜੀ ਆ ਉਹਦੇ 'ਚ ਇੰਪਲਾਂਟ ਕੀਤੀ ਗਈ। ਅਤੇ ਸਪੈਸ਼ਲ ਕਰਕੇ ਜਿਹੜੇ ਉਹਨਾਂ ਨੇ ਇੱਕ FIR ਜੋ ਦੂਜੀ FIR ਕੱਢਣ ਦਾ ਰੁਝਾਨ ਲੁਧਿਆਣਾ ਪੁਲਿਸ ਨੇ ਉਦੋਂ ਭਾਈ ਜਗਤਾਰ ਸਿੰਘ ਹਵਾਲਾ ਦੀ ਜਲੰਧਰ ਤੋਂ ਅਰੈਸਟ ਤੋਂ ਬਾਅਦ ਪਾਇਆ ਸੀ ਵੀ ਇੱਕ ਕੇਸ ਦੇ ਵਿੱਚ ਪੁੱਛਗਿੱਛ ਲਈ ਲਿਆ, ਨਵਾਂ ਕੇਸ ਦਰਜ ਕੀਤਾ ਉਹਦੇ 'ਚੋਂ। ਇਸ ਤਰ੍ਹਾਂ 5 ਕੇਸ ਜਿਹੜੇ ਆ ਭਾਈ ਜਗਤਾਰ ਸਿੰਘ ਹਵਾਲਾ ਦੇ ਲੁਧਿਆਣਾ ਪੁਲਿਸ ਨੇ 1995 'ਚ ਖਾਰਜ ਕੀਤੇ ਸੀ, ਉਹ 5 ਦੇ 5 ਕੇਸ ਜਿਹੜੇ ਆ ਉਹ ਬਰੀ ਹੋ ਚੁੱਕੇ ਆ। ਅਤੇ ਇਸ ਬਰੀ ਦੇ ਖਿਲਾਫ ਸਰਕਾਰ ਦੀ ਅਪੀਲ ਅੱਜ 5 ਅਪ੍ਰੈਲ 2021 ਨੂੰ ਜੱਜ ਸ਼੍ਰੀ ਮਨੀਸ਼ ਅਰੋੜਾ ਦੀ ਅਡੀਸ਼ਨਲ ਸੈਸ਼ਨ ਜੱਜ ਲੁਧਿਆਣਾ ਦੀ ਅਦਾਲਤ ਵੱਲੋਂ ਸਟੇਟ ਦੀ ਅਪੀਲ ਆ ਖਾਰਜ ਕੀਤੀ ਗਈ। ਅਪਡੇਟ ਇਸ ਤਰ੍ਹਾਂ ਹੀ ਦਿੰਦੇ ਰਹਾਂਗੇ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।